Flush Back, guaranteed to revitalize the thinning hairs up top. I gotta hate brand deals so much. ਅਗਲੇ ਸੈਗਮੈਂਟ ਦੇ ਵਿੱਚ ਇੱਕ ਬੜੀ ਦਿਲਚਸਪ ਗੱਲਬਾਤ ਹੋਣ ਜਾ ਰਹੀ ਹੈ ਜਿਹਦੇ ਵਿੱਚ ਸਾਡੇ ਨਾਲ ਜਸਮੀਤ ਰੈਣਾ ਸ਼ਾਮਲ ਹੋ ਰਹੇ ਹਨ। ਤੁਸੀਂ ਉਹਨਾਂ ਨੂੰ ਜਸ ਰੇਨ ਦੇ ਨਾਂ ਨਾਲ ਵੀ ਜਾਣਦੇ ਹੋ। ਉਹਨਾਂ ਨੇ ਜਿਹੜਾ ਆਪਣਾ ਕਰੀਅਰ ਸ਼ੁਰੂ ਕੀਤਾ ਸੀ YouTube ਦੇ ਉੱਤੇ ਛੋਟੇ ਛੋਟੇ ਸੈਗਮੈਂਟ ਬਣਾਇਆ ਕਰਦੇ ਸਨ ਅਤੇ ਸਾਡੀ ਸੁਸਾਇਟੀ ਦੇ ਬਹੁਤ ਹੀ ਟਰਡੀਸ਼ਨਲ ਜਿਹੜੀਆਂ ਰੀਤਾਂ ਰਿਵਾਜ਼ਾਂ ਨੇ ਉਹਨਾਂ ਦੇ ਉੱਤੇ ਸਟਾਇਰ ਵੀ ਹੋਇਆ ਕਰਦਾ ਸੀ। ਔਰ ਉਹਨਾਂ ਨੇ ਸਾਡੇ ਦੇ ਉੱਤੇ ਦੇਸ਼ ਪ੍ਰਦੇਸ਼ ਦੇ ਉੱਤੇ ਤੇ ਇੱਕ ਸੈਗਮੈਂਟ ਵੀ ਬਣਾਇਆ ਸੀ ਜਿਹਦੇ ਵਿੱਚ ਵੀ ਵਿਅੰਗ ਸੀ। ਇੱਕ ਵਿਅੰਗ ਅਤੇ ਸਟਾਇਰ ਤੋਂ YouTube ਦੇ ਇੱਕ ਛੋਟੇ ਛੋਟੇ ਸੈਗਮੈਂਟ ਤਿਆਰ ਕਰਨ ਤੋਂ ਬਾਅਦ ਇਸ ਨੌਜਵਾਨ ਨੇ ਬੜੀਆਂ ਤਰੱਕੀਆਂ ਕੀਤੀਆਂ ਨੇ ਅਤੇ ਅੱਜ ਜਿਹੜਾ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਲੇਟ ਬਲੂਮਰ ਨਾਂ ਦੇ ਉੱਤੇ ਇੱਕ ਸੀਰੀਅਲ ਚੱਲ ਰਿਹਾ ਹੈ ਅਤੇ ਨਾਲ ਹੀ ਸਾਡੇ ਆਪਣੇ ਹੋਸਟ ਅਤੇ ਐਕਟਰ ਦੇਸ਼ ਪ੍ਰਦੇਸ਼ ਦੇ ਡਾਇਰੈਕਟਰ ਬਲਜਿੰਦਰ ਸਿੰਘ ਅਟਵਾਲ ਹੋਰਾਂ ਨੇ ਇਸ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਪਹਿਲੇ ਜਿਹੜੇ ਐਪੀਸੋਡ ਸਨ ਪਹਿਲੇ ਸੀਜ਼ਨ ਦੇ ਉਸ ਦੇ ਵਿੱਚ ਉਹਨਾਂ ਨੇ ਇੱਕ ਨੌਜਵਾਨ ਮੁੰਡੇ ਦੇ ਫਾਦਰ ਦਾ ਰੋਲ ਅਦਾ ਕੀਤਾ ਹੈ ਅਤੇ ਮੁੰਡੇ ਦਾ ਰੋਲ ਜਸ ਰੇਨ ਭਾਵ ਕਿ ਜਸਮੀਤ ਸਿੰਘ ਰੈਣਾ ਕਰ ਰਹੇ ਸਨ। ਸੋ ਇਸ ਦਾ ਹੁਣ ਦੂਸਰਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੈਲਕਮ। Thank you so much. Thank you for having me. ਬੜੀ ਦੇਰ ਬਾਅਦ ਤੁਹਾਨੂੰ ਦੇਖ ਰਹੇ ਬਹੁਤ ਦੇਰ ਹੋ ਗਈ ਹੈ। You look younger. You look younger than I was there last time. Yeah. You gotta give me your secret. You look stronger than that. I look stronger. Yeah, I got a little more meat. 3-4 ਸਾਲ ਤੋਂ ਬਾਅਦ ਮੇਰਾ ਖਿਆਲ ਸਮਾਂ ਤੁਸੀਂ ਮੇਰਾ ਖਿਆਲ ਐਬਸੈਂਟ ਰਹੇ। Yeah, absent. Yeah. ਉਹੀ ਬ੍ਰੇਕ ਦੇ ਵਿੱਚ ਜਿਹੜਾ ਲੇਟ ਬਲੂਮਰ ਦਾ ਸ਼ੋਅ ਤੁਸੀਂ ਹੁਣ ਵੇਖ ਰਹੇ ਹੋ, that's where I wrote a majority of the show there as well. I just kind of needed to take some time because I knew I always wanted to do something bigger. But ਜਦੋਂ ਤੁਸੀਂ YouTube ਤੇ ਹੁੰਦੇ ਆ, you don't have that much time because you just go. So I just needed to take a little time. ਪਹਿਲਾ ਸੀਜ਼ਨ ਅਸੀਂ ਵੇਖਿਆ ਜਿਹਦੇ 'ਚ ਅਟਵਾਲ ਸਾਹਿਬ ਦਾ ਬੜਾ ਜ਼ਬਰਦਸਤ ਰੋਲ ਆ। Yeah, amazing. ਐਂਡ ਉਹਦੇ ਵਿੱਚ ਵੀ ਜਿਹੜੀ ਤੁਹਾਡੀਆਂ ਸੈਗਮੈਂਟਸ ਹੋਇਆ ਕਰਦੇ ਸੀ ਇੱਕ ਜਨਰੇਸ਼ਨ ਦਾ ਆਪਸ ਵਿੱਚ ਹੀ ਜਿਹੜਾ ਕਲਚਰਲ ਕਲੈਸ਼ ਹੈ ਉਹ ਐਕਸਪੋਜ਼ ਕਰਦੇ ਹੋ ਤੁਸੀਂ ਬੇਸਿਕਲੀ ਤਾਂ ਔਰ ਬੜਾ ਇੰਟਰਸਟਿੰਗ ਆ। ਹੁਣ ਥੋੜ੍ਹਾ ਜਿਹਾ ਪਹਿਲਾਂ ਥੋੜ੍ਹੇ ਉਹ 'ਚ ਮਜ਼ਾਹੀਆ ਅਤੇ ਕਾਮੇਡੀ ਅਤੇ ਲਾਈਟ ਹੋਇਆ ਕਰਦੇ ਸੀ। ਮੈਨੂੰ ਲੇਟ ਬਲੂਮਰ ਦੇ ਵਿੱਚ ਲੱਗਿਆ ਕਿ ਉਹ ਕਾਫੀ ਸੀਰੀਅਸ ਰੂਪ ਧਾਰਨ ਕਰ Yeah, I think I always had an interest in doing maybe dramatic roles as well. The ਜਿਹੜੀ stories late bloomer 'ਚ ਹੈਗੀਆਂ, I felt like YouTube ਦੇ ਜਿਹੜਾ platform ਹੈਗਾ ਉੱਥੇ ਤੁਸੀਂ you couldn't show it there, right? ਕਰ ਨਹੀਂ ਸਕਦੇ ਸੀ because that was purely comedy. ਜਿਹੜਾ ਮੈਂ YouTube ਦਾ ਕੰਮ ਕੀਤਾ, I was like mostly only comedy. So I think writing this TV show, I wanted to show maybe some more of a realer perspective, especially when it comes to the older generation, ਜਿਹੜੀ ਸਾਡੀ parents ਦੀ generation ਹੈਗੀ ਆ or the generation before that. The ਜਿਹੜਾ disconnect ਹੈਗਾ between our generation and their generation. Why do we have that disconnect? Why do we not have this communication? Why do we see things differently? And so in order to do that properly, I had to write the show and show the difference between the two generations. And I was blessed with such an incredible actor to do the dad's role that really showed that dynamic. And so we're gonna see how that pans out. We saw the first season and how that ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਕਿ ਜਿਹੜੇ ਤੁਹਾਡੇ YouTube ਦੇ ਛੋਟੇ ਛੋਟੇ ਸੈਗਮੈਂਟਸ ਤੋਂ ਲੈ ਕੇ ਲੇਟ ਬਲੂਮਰ ਤੱਕ ਜਿੱਥੇ ਅਟਵਾਲ ਸਾਹਿਬ ਤੁਹਾਡੇ ਫਾਦਰ ਦਾ ਰੋਲ ਅਦਾ ਕਰਦੇ ਨੇ, ਉਹਦੇ 'ਚੋਂ ਜਿਹੜੀ ਇੱਕ ਖਾਸ ਕਨਫਲਿਕਟ ਆ ਉਹਦੇ ਤੋਂ ਮਾਪਿਆਂ ਨੇ ਵੀ ਬਹੁਤ ਗੱਲਾਂ ਸਿੱਖੀਆਂ ਨੇ। ਯਕੀਨ ਕਰਨਾ ਕਿ ਇੱਕ ਜਨਰੇਸ਼ਨ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਪੇਰੈਂਟਸ ਸੀ ਉਹਨਾਂ ਨੇ ਅਕਾਮੋਡੇਸ਼ਨਸ ਕਰਨੀਆਂ ਸਿੱਖੀਆਂ ਕਿ ਉਹ ਅੱਛਾ ਸਾਡੇ ਬਾਰੇ ਸਾਡੇ ਬੱਚੇ ਇਸ ਤਰ੍ਹਾਂ ਮਹਿਸੂਸ ਕਰਦੇ ਕਿ ਅਸੀਂ ਇਸ ਤਰ੍ਹਾਂ ਦੇ ਹਾਂ ਜਿਸ ਤਰ੍ਹਾਂ ਦੇਖ ਰਹੇ ਕਿ ਅਸੀਂ ਤਾਂ ਨਹੀਂ ਇਸ ਤਰ੍ਹਾਂ ਕਰ ਰਹੇ। ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਕੋਈ ਡਿਪਿਕਟ ਕਰਕੇ ਦਿਖਾ ਦਿੰਦੇ ਹੋ ਤਾਂ ਸਾਨੂੰ ਸਾਰਿਆਂ ਨੂੰ ਲੱਗਣ ਲੱਗ ਪਿਆ ਯਾਰ ਮੈਂ ਵੀ ਇਸੇ ਤਰ੍ਹਾਂ ਹੀ ਕਰਦਾ, ਇਹ ਗੱਲ ਤਾਂ ਬੜੀ ਮਾੜੀ ਆ, ਲੈਟਸ ਕਰੈਕਟ ਇਟ। ਇਹਦੇ ਵਿੱਚੋਂ ਜਿਹੜੀ ਇਹ ਫੀਲਿੰਗ ਨਿਕਲੀ ਆ ਮੇਰਾ ਖਿਆਲ ਉਹਨੇ ਤੁਹਾਨੂੰ ਜ਼ਿਆਦਾ ਹਿੱਟ ਕੀਤਾ। Yeah, I think so. Just trying to make something as real as possible. One of the biggest feedbacks I got from people, especially parents, they used to come to me like, video band kar de, tu sade mazak kar rahe hai, like you're making fun of us, you're exposing us basically. But I think it's just like it was more, I was just kind of showing what we were like, and then this show is just a deeper version of that. So I wanted to kind of write. People ask me like, what is one of the main compasses of late bloomer? I always say that it's kind of like a love letter to my parents' generation, because I didn't want to always just
make fun or poke fun, even though I didn't feel like I was doing it in a bad way. I was like, I wanted to show more of the real side of what that generation goes through. ਮੇਰਾ ਖਿਆਲ ਅਸਲੀਅਤ ਵੀ ਇਹੀ ਹੈ। Yeah. ਅਟਵਾਲ ਸਾਹਿਬ, ਤੁਹਾਡੀ ਫਿਲਮਾਂ ਦੇ ਪੰਜਾਬੀ ਫਿਲਮਾਂ ਦੇ ਵਿੱਚ ਸਾਰੀਆਂ ਲੋਕਾਂ ਨੇ ਵੇਖੀਆਂ, ਉਦੋਂ ਕਈ ਫਿਲਮਾਂ 'ਚ ਕੰਮ ਕੀਤਾ। ਇਹ ਲੇਟ ਬਲੂਮਰ ਦੇ ਅੰਗਰੇਜ਼ੀ ਦੇ ਇਸ ਐਪੀਸੋਡ ਦੇ ਵਿੱਚ ਕੰਮ ਕਰਨ ਲਈ ਕਦੋਂ ਤੁਹਾਨੂੰ ਇਨਵਾਈਟ ਕੀਤਾ ਇਹਨਾਂ ਨੇ ਅਤੇ ਕਿਵੇਂ ਦਿਲਚਸਪੀ ਬਣੀ? ਮੈਂ ਧੰਨਵਾਦ ਕਰਦਾ ਜੀ ਇਹਨਾਂ ਦਾ। ਜੇ ਮੇਰੇ ਤੇ ਨਜ਼ਰ ਪਈ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਇਹ ਚੱਲ ਰਿਹਾ, ਨਹੀਂ ਤਾਂ ਹੁਣ ਅਪਲਾਈ ਕਰਨ ਵਾਲੇ ਤਾਂ ਬਥੇਰੇ ਸੀਗੇ ਅਤੇ ਮੈਨੂੰ ਇਹਨਾਂ ਨੇ ਅਪਰੋਚ ਕੀਤਾ। ਮੈਂ ਲੱਕੀ ਹਾਂ ਜੀ। ਸੋ ਪਰ ਇਹਦਾ ਪਾਰਟ ਬਣ ਕੇ ਹੋਰ ਵੀ ਬਹੁਤ ਪ੍ਰਾਊਡ ਹੋਇਆ। ਜਿਸ ਤਰ੍ਹਾਂ ਹੁਣ ਗੱਲ ਕਰਦੇ ਹਟੇ ਆ ਕਿ ਜਨਰੇਸ਼ਨ ਗੈਪ ਦੇ ਵਿੱਚ ਪੇਰੈਂਟਸ ਨੂੰ ਬਹੁਤ ਕੁਝ ਅੰਡਰਸਟੈਂਡ ਹੋਇਆ। ਇਸ ਤਰ੍ਹਾਂ ਜਿਹੜੀ ਮੈਨੂੰ ਫੀਡਬੈਕ ਯੂਥ ਵੱਲੋਂ ਮਿਲ ਰਹੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕਈ ਸੀਨ ਐਸੇ ਆ ਜਿੱਥੇ ਉਹ ਕਹਿੰਦੇ ਅਸੀਂ ਭਾਵੁਕ ਹੋ ਗਏ ਕਿ ਸਾਡੇ ਪੇਰੈਂਟਸ ਦਾ ਜਿਹੜਾ ਪੱਖ ਤੁਸੀਂ ਦਿਖਾ ਲਿਆ, ਹਾਰਡ ਵਰਕਿੰਗ ਅਤੇ ਇਮੋਸ਼ਨਸ। ਰਾਤ ਵੀ ਉੱਥੇ ਪ੍ਰੀਮੀਅਰ ਸ਼ੋਅ 'ਤੇ ਗੱਲ ਚੱਲਦੀ ਸੀ, ਕਹਿੰਦੇ ਵੀ ਉਹ ਕਹਿੰਦੇ ਵੀ ਸਾਨੂੰ ਬਹੁਤ ਭਾਵੁਕ ਕੀਤਾ ਜਾਂ ਤੁਸੀਂ ਆ ਕੇ ਹੱਥ ਮਲਦੇ ਕੰਮ ਤੋਂ ਟਾਇਰਡ ਹੈਗੇ ਆ। ਫੈਕਟਰੀ ਦੇ ਵਿੱਚ ਤੁਹਾਨੂੰ ਫੇਸ ਕਰਨਾ ਪੈਂਦਾ ਕਈ ਚੀਜ਼ਾਂ ਦਾ, ਕਮਿਊਨਿਟੀ ਦੇ ਵਿੱਚ ਕਰਨਾ ਪੈਂਦਾ, ਅਤੇ ਫੈਮਿਲੀ ਦੇ ਵਿੱਚ ਜਿਹੜਾ ਇਹ ਜਨਰੇਸ਼ਨਸ ਦੇ ਵਿੱਚ ਹੈਗਾ। ਉਹ ਕਹਿੰਦੇ ਵੀ ਸਾਨੂੰ ਤੁਹਾਡਾ ਪਾਸਾ ਜਿਹੜਾ ਦੇਖਣ ਦਾ ਮੌਕਾ ਮਿਲਿਆ ਵੀ ਬਹੁਤ ਸਾਨੂੰ ਭਾਵੁਕ ਕੀਤਾ। ਪੰਜਾਬੀ ਦੀਆਂ ਫਿਲਮਾਂ ਦੇ ਵਿੱਚ ਜਿਹੜੀਆਂ ਫਿਲਮਾਂ 'ਚ ਤੁਸੀਂ ਕੰਮ ਕੀਤਾ ਉਹ 'ਚ ਡਾਇਰੈਕਟਰ ਨੇ ਰੋਲ ਦੱਸਿਆ, ਤੁਸੀਂ ਚਾਲੂ ਕਿਸਮ ਦੇ ਰੋਲ ਵੀ ਹੁੰਦੇ ਕਈ, ਪਰ ਇਹਦੇ ਵਿੱਚ ਮੈਨੂੰ ਐਂ ਲੱਗਿਆ ਵੀ ਤੁਹਾਨੂੰ ਖੁਦ ਫਾਦਰ ਹੋਣ ਦੇ ਨਾਤੇ ਅਤੇ ਉਹੀ ਰੋਲ ਅਦਾ ਕਰਨ ਦੇ ਨਾਤੇ ਹੈਲਪ ਹੋਈ ਹੈ ਕਾਫੀ। ਬਹੁਤ ਕੁਛ ਜਿਹੜਾ ਆ ਨਾ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਰੀਅਲ ਲਾਈਫ ਦੇ ਵਿੱਚ ਜੋ ਕੁਛ ਵਾਪਰਿਆ, ਉਹਦੇ ਵਿੱਚੋਂ ਬਹੁਤ ਸਾਰੇ ਇੰਸੀਡੈਂਟ ਜਿਹੜੇ ਸੀ ਉਹ ਰਿਲੇਟ ਹੁੰਦੇ ਸੀਗੇ। ਤੁਸੀਂ ਫਿਲਮਾਏ ਉਹ ਰਿਲੇਟ ਹੁੰਦੇ ਸੀ। ਸੋ ਤੁਹਾਨੂੰ ਫਿਰ ਉਹ ਇੱਦਾਂ ਨਹੀਂ ਲੱਗਦਾ ਕਿ ਐਕਟਿੰਗ ਕਰ ਰਹੇ ਹਾਂ, ਉੱਥੋਂ ਤੁਸੀਂ ਫੀਲ ਕਰ ਰਹੇ ਆ, ਉਹ ਜ਼ਿੰਦਗੀ ਜਿਊ ਰਹੇ ਆ, ਕਿਉਂਕਿ ਤੁਸੀਂ ਉਹਨਾਂ ਕਈ ਇੰਸੀਡੈਂਟਸ ਦੇ ਵਿੱਚੋਂ ਲੰਘੇ ਹੁੰਦੇ ਆ ਅਤੇ ਬਾਕੀ ਤੁਸੀਂ ਦੇਖੇ ਹੁੰਦੇ, ਆਲੇ ਦੁਆਲੇ ਹੁੰਦੇ। ਸੋ ਅਸਲੀਅਤ ਦੇ ਕਿਉਂਕਿ ਬਹੁਤ ਨੇੜੇ ਆ, ਇਸ ਕਰਕੇ ਬਹੁਤ ਔਖਾ ਨਹੀਂ ਸੀ ਇਹਦੇ ਵਿੱਚ ਕੰਮ ਕਰਨਾ। ਜਸਮੀਤ, ਕਹਿੰਦੇ ਵੀ ਹੁਣ ਹਰ ਵਿਰਵਾ ਕੇ ਚਿਕਨੇ ਪਾ, ਤੁਸੀਂ ਪਹਿਲਾਂ ਹੀ ਵੇਖ ਲਿਆ ਸੀ ਜਦੋਂ ਤੁਸੀਂ ਛੋਟੇ ਛੋਟੇ ਐਪੀਸੋਡ ਬਣਾਇਆ ਕਰਦੇ ਸੀ ਕਿ ਤੁਹਾਡੇ 'ਚ ਜਿਹੜਾ ਉਹ ਟੈਲੈਂਟ ਹੈ ਇੱਕ ਐਕਟਰ ਦੇ ਤੌਰ 'ਤੇ, ਇੱਕ ਕ੍ਰੀਏਟਿਵ ਪਰਸਨ ਦੇ ਤੌਰ 'ਤੇ। ਹੁਣ ਲੌਂਗ ਟਰਮ ਕੀ ਪਲਾਨ ਆ, ਹੋਰ ਕੀ ਐਕਸਪੈਰੀਮੈਂਟ ਕਰਨਾ? ਆ ਤਾਂ ਤੁਹਾਡਾ ਚੱਲ ਗਿਆ। ਹੁਣ ਤਾਂ ਚੱਲ ਗਿਆ, ਬਟ ਆਈ ਮੀਨ ਆਈ ਸਟਿਲ ਹੈਵ ਮੇਬੀ 2-3 ਹੋਰ ਸੀਜ਼ਨ ਦਾ ਕਰ ਲਈਏ, ਜਿਹੜਾ ਪੂਰਾ ਸਟੋਰੀ ਹੈ, ਆਈ ਵਾਂਟ ਟੂ ਸ਼ੋ ਦੈਟ ਐਜ਼ ਵੈਲ। ਮੇਰਾ ਹਮੇਸ਼ਾ ਇੰਟਰਸਟ ਸੀਗਾ ਕਿ I didn't always just want to do YouTube. I always wanted to get into film, the television as well. So other than ਮੇਰਾ ਬਹੁਤ passion ਹੈਗਾ, film, directing movies, acting movies, doing bigger projects and bigger things like that. So I have a few ideas in mind that I would like to do. Ideas ਦੇ ਵਿੱਚ full feature film ਵੀ ਹੈ? Yeah, I think, hopefully. Yeah, if we can make it happen, totally, yeah. ਇੱਕ ਫੀਚਰ ਫਿਲਮ 'ਚ ਇਹਨਾਂ ਨੇ ਕੰਮ ਕੀਤਾ ਵੀ ਸੀਗਾ। Yeah, back in the day. ਡਾਇਰੈਕਟਰ ਰੋਲ ਕੀਤਾ ਸੀਗਾ। ਅੱਛਾ, ਪੰਜਾਬੀ ਫਿਲਮ ਦੇ ਵਿੱਚ। ਅੱਛਾ, ਮੋਹਾਲੀ ਦੇ ਵਿੱਚ ਸ਼ੂਟਿੰਗ ਹੋਈ ਸੀਗੀ। ਜਿਸ ਤਰ੍ਹਾਂ ਦਾ ਇਹਨਾਂ ਨੇ ਸਕੈਟਸ ਵਗੈਰਾ ਤਿਆਰ ਕੀਤੀਆਂ ਸੀ ਨਾ, ਉਹੋ ਜਿਹਾ ਵੀ ਮਤਲਬ ਕੈਨੇਡਾ ਤੋਂ ਹੀ ਗਏ ਉਹ ਇੰਡੀਆ ਦੇ ਵਿੱਚ। ਭਗਵੰਤ ਮਾਨ ਹੋਣਾ ਦੇ ਨਾਲ ਸੀ, ਫਿਲਮ ਦਾ ਨਾਂ ਸੀ ਬਾਈ ਜੀ ਤੁਸੀਂ ਘੈਂਟ ਹੋ। Yeah. And it was about him becoming a politician. Yeah. And then later he became a politician, which is really fun. Yeah, he became CM. That's ਕੀ ਕਹਿੰਦੇ ਇਹਨੂੰ ਕਿ life imitates art. Imitates, yeah. ਹੋਰ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਸੀ ਲੇਟ ਬਲੂਮਰ ਬਾਰੇ। ਜਿਹੜਾ ਆਹ ਸੀਜ਼ਨ ਆ, ਇਸ ਤੋਂ ਬਾਅਦ ਅਗਲਾ ਸੀਜ਼ਨ ਆਉਣਾ ਖੋਟ ਦੇ, ਅਤੇ 2 ਹੋਰ ਸੀਜ਼ਨ ਨੇ ਜਾਂ ਇੱਕ? ਮੇਰੇ ਖਿਆਲ ਮੇਬੀ ਅਗਲੇ ਮਹੀਨੇ ਤੁਹਾਨੂੰ ਪਤਾ ਲੱਗ ਜਾਣਾ ਜੇ ਇੱਕ ਹੋਰ ਸੀਜ਼ਨ। ਕਿੰਨੇ ਐਪੀਸੋਡ ਨੇ ਇਹਦੇ? 8 ਐਪੀਸੋਡ ਹੈਗੇ, ਜਿੱਦਾਂ ਪਹਿਲੇ ਸੀਜ਼ਨ ਦੇ 8 ਹੀ ਐਪੀਸੋਡ ਹੈਗੇ ਸੀ। ਉਸ ਤੋਂ ਬਾਅਦ ਕੰਟੀਨਿਊ ਹੀ ਹੁੰਦਾ ਹੈ, ਪਹਿਲੇ ਸੀਜ਼ਨ ਤੋਂ ਬਾਅਦ ਕੰਟੀਨਿਊ ਹੁੰਦੀ ਸਟੋਰੀ। ਜਿਹੜੀ ਸਟੋਰੀ ਸੀਜ਼ਨ 1 ਤੋਂ ਜਿਹੜੀ ਸਟਾਪ ਹੋਈ ਸੀ, that's where we pick back up in season 2. ਆਮ ਤੌਰ 'ਤੇ ਜਸਮੀਤ, ਜਿਹੜਾ ਐਕਟਰ ਹੈ ਉਹ ਐਕਟਰ ਦੀ ਜ਼ਿੰਮੇਵਾਰੀ ਨਿਭਾਉਂਦਾ ਅਤੇ ਉਸ ਰੋਲ ਨੂੰ ਲਿਵ ਕਰਦਾ, ਅਤੇ ਉਸ ਤੋਂ ਬਾਅਦ ਖਤਮ ਕਹਾਣੀ। ਹੁਣ ਤੁਸੀਂ ਐਕਟਰ ਵੀ ਹੋ, ਡਾਇਰੈਕਟਰ ਵੀ ਹੋ, ਪ੍ਰੋਡਿਊਸਰ ਵੀ ਹੋ, ਰਾਈਟਰ ਵੀ ਹੋ, ਕਿਸੇ ਤੁਸੀਂ ਲਿਖਦੇ ਵੀ ਹੋ ਆਪ। ਸੋ ਇਹ ਕਿਵੇਂ ਲੱਗਦਾ ਹੈ ਇੰਨੀਆਂ ਜ਼ਿੰਮੇਵਾਰੀਆਂ ਨਿਭਾਉਣ ਦਾ? ਕਿਤੇ ਤੁਹਾਡੀ ਜਿਹੜੀ ਮੇਨ ਕੈਸਟਿੰਗ ਦੀ, ਜਿਹੜੀ ਐਕਟਿੰਗ ਦੀ ਤੁਹਾਡੀ ਹੈਗੀ ਆ ਕਲਾ, ਉਹਨੂੰ ਤਾਂ ਨਹੀਂ ਫਰਕ ਪੈਂਦਾ? No, I think because YouTube ਤੇ ਇਹੀ ਸਾਰਾ ਕੁਛ ਕੰਮ ਵੀ ਕੀਤਾ ਸੀ, when I was on YouTube I used to write ਜਿਹੜੇ ਸਾਰੇ skits ਮੈਂ ਆਪੇ ਹੀ ਲਿਖਦਾ ਸੀ, then shooting, with all my friends we used to shoot together, and then they used to bring their input as well. For editing ਵੀ ਆਪੇ ਕਰਨੀ ਸੀ, music, composition, all that stuff. So ਮੈਂ ਸਾਰਾ ਕੁਝ ਆਪੇ ਹੀ ਕੀਤਾ on YouTube as well. So ਉੱਥੋਂ ਹੀ ਜਿਹੜੀ ਸਾਰੀ skills ਹੈਗੀਆਂ
all these skills that you mentioned, that's where I learned that from. So it wasn't that hard to bring into this space. The hardest thing was like there's more people. So ਜਿਹੜੇ ਸਾਡੇ crew ਦੇ ਬੰਦੇ ਹੈਗੇ ਆ, it's like 150 people, 200 people ਜਿਹੜੇ every day ਕੰਮ ਕਰਦੇ ਆ. So you just have to communicate to all these people that there's time, there's budget. It just moves way faster, it's way more professional. So it's just, you have to be sharp. Let me ask this question in a different way because it's a very important question. ਜਿਹੜਾ ਐਕਟਰ ਨੇ ਕਈ ਵਾਰੀ ਐਕਟਿੰਗ ਹੀ ਕਰਦੇ ਆ, ਡਾਇਰੈਕਟਰ ਸਿਰਫ ਡਾਇਰੈਕਟ ਹੀ ਕਰਦਾ, ਪ੍ਰੋਡਿਊਸਰ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਫਿਲਮ ਕੀ ਹੈ, ਉਹ ਤਾਂ ਪੈਸੇ ਦਿੰਦਾ, ਰਾਈਟ? ਪਰ ਕਈ ਵਾਰੀ ਐਕਟਰ ਨੂੰ ਦਿੱਕਤਾਂ ਪੇਸ਼ ਆਉਂਦੀਆਂ, ਉਹਨੂੰ ਲੱਗਦਾ ਡਾਇਰੈਕਟਰ ਮੇਰੇ ਤੋਂ ਠੀਕ ਕੰਮ ਨਹੀਂ ਕਰਵਾ ਰਿਹਾ, ਮੈਂ ਇਸ ਤਰ੍ਹਾਂ ਕਰਕੇ ਬੈਟਰ ਐਕਸਪ੍ਰੈਸ ਕਰ ਸਕਦਾ ਇਸ ਫੀਲਿੰਗ ਨੂੰ। ਕਈ ਵਾਰੀ ਹੋਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ, ਜੇ ਕਿਤੇ ਡਾਇਲੋਗ ਇਸ ਤਰ੍ਹਾਂ ਲਿਖਿਆ ਹੋਵੇ ਉਹ ਕਹਿੰਦਾ ਨੋ ਚੇਂਜ ਨਹੀਂ ਕਰ ਸਕਦਾ। ਸੋ ਤੁਹਾਨੂੰ ਇਹ ਇਨ ਅ ਵੇ ਹੈਲਪ ਕਰਦਾ, ਇਹ ਬੈਟਰ ਕੁਆਲਿਟੀ ਪ੍ਰੋਡਿਊਸ ਹੁੰਦੀ ਹੈ ਜਦੋਂ ਤੁਸੀਂ, ਤੁਹਾਡਾ ਕੰਟਰੋਲ ਐਕਟਰ ਦੇ ਤਾਂ ਹੈ ਹੀ ਆ, ਤੁਸੀਂ ਪ੍ਰੋਡਿਊਸਰ ਵੀ ਹੋ, ਤੁਸੀਂ ਕੈਮਰਾਮੈਨ ਨੂੰ ਵੀ ਦੱਸ ਸਕਦੇ ਹੋ, ਤੁਸੀਂ ਡਾਇਰੈਕਟਰ ਵੀ ਹੋ, ਇਹ ਪ੍ਰੋਡਕਟ ਬੈਟਰ ਹੁੰਦਾ ਇੱਕ? Yeah, absolutely. Because, you know, the idea came from me just sitting one day and being like, yeah, this is original thought. Like, this is something that was in my brain that I wanted to create. So I think I'm lucky that I have a good team. Just our director, Peter Hagel, he's very collaborative. So any ideas or any shot lists, ਉਹਨੂੰ ਮੈਂ ਡਰਾ ਕਰਕੇ ਦੇਣੀ ਸੀ ਕਿ like can you make it like this or do this. ਸਾਡੀ ਜਿਹੜੀ DOP Gill, ਉਹ ਵੀ ਬਹੁਤ ਤਗੜੀ ਹੈ, she does a great job. ਤੇ ਸਾਰੇ all the writers as well, you know, when we were in the writing room, it was like interviewing me and they wanted to get to know what the show was, so then they brought a lot of their experiences that were aligned with the show there too. So but for the most part, like, yeah, you are the leader of this production, and anytime somebody has a question, they would come to me or they would come to Ricky Chaps because he knows a good idea of what we're trying to do, and people I think trust us to know like this is the show, this is the vision. That's right. And they trusted that we would be able to pull it off. ਜਦੋਂ ਸਪੈਕਟੇਟਰ ਨਾ ਟਰਸਟ ਕਰਦਾ ਕਿ ਗੁੱਡ ਪ੍ਰੋਡਕਟ ਆ, ਫਿਰ ਉਹਨੂੰ ਦੇਖਣ ਦੇ ਵਿੱਚ ਵੀ ਮਜ਼ਾ ਆਉਂਦਾ, ਔਰ ਕੰਮ ਕਰਨ ਵਾਲਿਆਂ ਨੂੰ ਮਜ਼ਾ ਆਉਂਦਾ। ਅਟਵਾਲ ਸਾਹਿਬ, ਇਹ ਲੇਟ ਬਲੂਮਰ ਚੋਂ ਤੁਸੀਂ ਕੀ ਸਿੱਖਿਆ ਬੱਚਿਆਂ ਵਾਲੀ ਸਾਈਡ ਤੋਂ, ਕਿ ਉਹਨਾਂ ਦਾ ਕੀ ਪੱਖ ਹੈਗਾ? ਸੋ ਉਹ ਬਹੁਤ ਕੁਛ ਦੇਖਣ ਨੂੰ ਮਿਲਿਆ। ਬਾਕੀ ਇਹਨਾਂ ਨੇ ਹਰੇਕ ਐਪੀਸੋਡ ਦੇ ਵਿੱਚ ਕੋਈ ਨਾ ਕੋਈ ਜਿਹੜੀ ਸਾਡੀ ਚਾਹੇ ਕਲਚਰਲ ਵੈਲਿਊ ਹੈਗੀ ਆ, ਚਾਹੇ ਸਾਡੇ ਫੈਮਿਲੀ ਵੈਲਿਊਜ਼ ਹੈਗੀਆਂ, ਉਹਨਾਂ ਨੂੰ ਜਿਸ ਹਿਸਾਬ ਨਾਲ ਹਾਈਲਾਈਟ ਕੀਤਾ ਨਾ, ਉਹ ਚੀਜ਼ਾਂ ਮਿਸਿੰਗ ਸੀ, ਇਹਨਾਂ ਨੂੰ ਐਕਸਪਲੋਰ ਕੀਤਾ ਇਹਨਾਂ ਨੇ ਮੇਨ ਸਟਰੀਮ ਦੇ ਵਿੱਚ। ਮੇਰੇ ਖਿਆਲ ਮੈਂ ਹੀ ਨਹੀਂ, ਆਪਣੇ ਪੇਰੈਂਟਸ ਅਤੇ ਸਾਡੀਆਂ ਨੈਕਸਟ ਜਨਰੇਸ਼ਨ, ਸਾਡੇ ਬੱਚੇ ਜਿਹੜੇ ਆ, ਉਹਨਾਂ ਸਾਰਿਆਂ ਨੂੰ ਇਹਦੇ ਵਿੱਚੋਂ ਸਿੱਖਣ ਦਾ ਮੌਕਾ ਮਿਲਦਾ। ਜਸਮੀਤ, ਮੇਨ ਸਟਰੀਮ ਕਮਿਊਨਿਟੀ ਦੇ ਵਿੱਚ ਸਿੱਖ ਪਰਿਵਾਰਾਂ ਦੇ ਜਿਹੜੇ ਅਸਲੀ ਪ੍ਰਿੰਸੀਪਲਸ ਨੇ, ਚੰਗੇ ਪ੍ਰਿੰਸੀਪਲਸ ਨੇ, ਕਿ ਕਿਹੋ ਜਿਹੇ ਲੋਕ ਨੇ ਇਹ, ਉਹਦੇ 'ਚ ਕਲੈਰੀਫਾਈ ਕਰਨ 'ਚ ਬੜੀ ਮਦਦ ਕੀਤੀ ਆ, ਔਰ ਸਾਡੀ ਐਕਸੈਪਟੇਬਿਲਿਟੀ ਨਤੀਜੇ ਦੇ ਤੌਰ 'ਤੇ ਵੱਧ ਰਹੀ ਹੈ ਅਤੇ ਵਧੀ ਆ। ਔਰ ਇਹ ਵੀ ਦੱਸਿਆ ਕਿ ਇਹਨਾਂ ਲੋਕਾਂ ਦੇ ਇੰਟਰਨਲ ਜਨਰੇਸ਼ਨਲ ਕਨਫਲਿਕਟ ਸਾਡੇ ਨਾਲੋਂ ਵੱਖਰੇ ਨਹੀਂ ਹੈਗੇ। ਉਹਨਾਂ ਨੂੰ ਇਸ ਗੱਲ ਦਾ ਇੱਕ ਕੰਫਰਟ ਮਿਲਿਆ ਕਿ ਇਹ ਬੱਚੇ ਵੀ ਸਾਡੇ ਬੱਚਿਆਂ ਵਰਗੇ, ਅਸੀਂ ਵੀ, ਕਿਉਂਕਿ ਉਹ ਵੀ ਇਸੇ ਤਰੀਕੇ ਨਾਲ ਪੁਰਾਣੇ ਓਲਡ ਆਰਥੋਡੋਕਸਿਕਲ ਕ੍ਰਿਸਚਨਸ ਨੇ ਜਿਹੜੇ ਤਕਰੀਬਨ ਇਹੋ ਜਿਹਾ ਹੀ ਵਰਤਾਅ ਉਹਨਾਂ ਦਾ। ਸੋ ਇਹ ਗੱਲ ਬੜੀ ਵਧੀਆ ਹੋਈ ਕਿ ਮੇਨ ਸਟਰੀਮ ਕਮਿਊਨਿਟੀ ਨਾਲ ਜਿਹੜੀ ਬ੍ਰਿਜਿੰਗ ਸੀ ਸਿੱਖ ਪਰਿਵਾਰਾਂ ਦੀ, ਉਹ ਬੜੀ ਹੋਈ ਕਿ ਇਹਨਾਂ ਦੇ ਵੀ ਤਕਰੀਬਨ ਇਹ ਵੀ ਓਨੈਸਟ ਸਖਤ ਕੰਮ ਕਰਨ ਵਾਲੇ ਬੰਦੇ ਆ, ਬੱਚੇ ਇਹਨਾਂ ਦੇ ਵੀ ਉਹੀ ਕੁਛ ਕਰਦੇ ਜਿਹੜਾ ਕੋਈ ਅਸੀਂ ਕਰਦੇ ਹਾਂ ਜਾਂ ਸਾਡੇ ਕਰਦੇ ਨੇ। ਇਹਦੇ ਨਾਲ ਇਕਸਾਰਤਾ, ਹਾਰਮਨੀ ਤੇ ਇਨਕਲੂਜਨ ਜਿਹੜਾ ਉਹ ਵੱਧਦਾ। ਇਸ ਸੀਜ਼ਨ ਵੀ we were tackling different topics as well. ਇੱਕ ਐਪੀਸੋਡ ਜਿਹੜਾ ਮੈਂ ਡਾਇਰੈਕਟ ਕੀਤਾ, my first episode was talking about 9/11. So that time ਦੇ ਵਿੱਚ ਸਾਡੀ ਸਿੱਖ ਕਮਿਊਨਿਟੀ ਨੂੰ ਕਿੱਦਾਂ ਇੰਪੈਕਟ ਹੋਈ ਸੀਗੀ, ਬੱਚਿਆਂ ਨੂੰ ਕਿੱਦਾਂ ਇੰਪੈਕਟ ਹੋਈ ਸੀਗੀ, ਜਿਹੜੀ you'll see the two characters in the show, two cousins, what happens to them as well. This season, episode 3. That's 9/11. ਤੇ ਇੱਕ ਹੋਰ episode ਇਸ season ਦੇ ਵਿੱਚ, just episode 6, ਉਹਦੇ international students ਦੇ ਬਾਰੇ ਹੈਗਾ. So we follow one character that is a delivery driver. ਜਿਉਂ ਸਮਾਜਿਕ ਤਬਦੀਲੀਆਂ ਆਈ ਜਾਂਦੀਆਂ, ਸੋਸਾਈਟਲ ਜਿਹੜੀਆਂ ਚੇਂਜਸ ਨੇ, ਉਹ ਰਿਫਲੈਕਟ ਕਰਦੇ ਸਾਰੇ। ਐਗਜ਼ੈਕਟਲੀ। ਤੇ ਜਿਹੜੀ ਉਹਦੀ ਜਨਰੇਸ਼ਨ ਦੇ ਬਾਰੇ ਆਈ ਵਾਂਟਡ ਟੂ ਟੈਲ ਸਟੋਰੀ ਐਜ਼ ਵੈਲ, ਜਿਹੜੇ ਸਾਡੇ ਨਵੇਂ ਸਟੂਡੈਂਟਸ ਆਏ ਨੇ, ਅਤੇ ਉਹਨਾਂ ਦੇ ਕੀ ਸਟਰਗਲਸ ਹੈਗੇ ਆ, ਉਹਨਾਂ ਦਾ ਕੀ ਕਰਨਾ ਪੈਂਦਾ just to survive on a day-to-day basis, and the racism that they face. But then also the 9/11 episode, we talked about the racism that they faced 20 years ago in different generations. And then even in this season, we saw episode 6, how Atwal uncle, the factory, episode 6, and that as well. So it's just showing different generations and different struggles and even different cultures as well. Some of these international students that are here,
they're around my age or younger than me, and so I wanted to show their story as well. So that's what we're trying to do. And a lot of people that are on set, a lot of the crew, they always come up and Hamisha kande, I learned so much from this show. Like I had no idea that this was going on. You have portrayed your image in such a way that doesn't matter how old you get, you're going to remain young. In people's perception, you look just like you. Young naughty guy. Atwal ਸਾਹਿਬ ਅਖੀਰ 'ਚ ਕੀ ਕਹਿਣਾ ਚਾਹੋਗੇ? ਬਾਕੀ ਤਾਂ ਇਹੀ ਹੈ ਕਿ ਕੰਟੀਨਿਊ ਸਟੋਰੀ ਹੈਗੀ ਹੈ ਤੇ ਇਸੇ ਤਰ੍ਹਾਂ ਚੱਲਣਗੀ, ਕਿਉਂਕਿ ਜਿਸ ਤਰ੍ਹਾਂ ਹੁਣ ਪਿਛਲੇ ਸੀਜ਼ਨ ਦੇ ਵਿੱਚ ਸਾਰਿਆਂ ਨੇ ਉਹਨੂੰ ਪਸੰਦ ਕੀਤਾ, ਉਹਨਾਂ ਦੇ ਰਿਸਪੌਂਸ ਦੇ ਕਰਕੇ ਹੀ ਰੀਨਿਊ ਹੋਇਆ ਸੀ ਤੇ ਸੈਕੰਡ ਸੀਜ਼ਨ ਬਣਿਆ। ਤੇ ਇਹ ਕੰਟੀਨਿਊ ਸਟੋਰੀ ਹੈਗੀ ਆ, ਕਿਉਂਕਿ ਸਾਰੇ ਕਹਿੰਦੇ ਸੀ ਕਿ ਜਸਮੀਤ ਨੂੰ ਘਰੋਂ ਕੱਢ ਦਿੱਤਾ ਹੈ, ਸਮਾਨ ਚੱਕ ਕੇ ਚਲ ਗਿਆ ਤੇ ਫਿਰ ਬਾਅਦ 'ਚ ਕੀ ਹੋਇਆ। ਅਸੀਂ ਕਿਹਾ ਵੀ ਉਹੀ ਹੁਣ ਤੁਸੀਂ ਦੇਖਣ ਦੇ ਵਾਸਤੇ ਇਹ ਸੀਜ਼ਨ 2 ਜਿਹੜਾ ਹੈ ਤੁਹਾਡੇ ਵਾਸਤੇ। ਉਹਦੀ ਜਿਹੜੀ ਸਕਸੈਸ ਹੈ ਉਹ ਤਾਂ ਲਿਟਮਸ ਟੈਸਟ ਹੈ ਨਾ ਦੂਸਰਾ ਉਹਦਾ ਬਣਨਾ। ਹਾਂਜੀ ਔਰ ਤੁਸੀਂ ਅਖੀਰ 'ਚ ਕੀ ਕਹਿਣਾ ਚਾਹੋਗੇ ਜਸਮੀਤ ਸਿੰਘ ਰੈਣਾ? I'm just thankful, thankful that everybody is watching. Te bahut pyar dita saaryan ne jinna ne dekhya. If you're watching it on Crave or you're watching it on wherever else, the Dubby or whatever, but we appreciate the support, and I'm very thankful to Atwal uncle for giving his talents on the show as well. I don't think it would have been the same if he wasn't there. I think he just elevated the show on another level. Yes. So I'm just very thankful to him and forever grateful to him as well. Thank you, Jas. Thank you very much and good luck to you. Thank you. ਮੈਂ ਜਸਮੀਤ ਹੁਣਾਂ ਦਾ, ਬਲਜਿੰਦਰ ਧਵਨ, ਰਿੱਕੀ ਹੁਣਾਂ ਦਾ, ਡਾਇਰੈਕਟਰ ਦਾ, ਦਾ ਹੋਲ ਟੀਮ, ਜਿੰਨੀ ਵੀ ਪ੍ਰੋਡਕਸ਼ਨ ਟੀਮ ਹੈਗੀ, ਸਾਰਿਆਂ ਦਾ ਧੰਨਵਾਦ ਕਰਦਾ ਜੀ। ਮੈਨੂੰ ਇਹ ਓਪਰਚੁਨਿਟੀ ਮਿਲੀ। ਫੀਲਿੰਗ ਬਲੈਸਡ। ਥੈਂਕ ਯੂ। ਥੈਂਕ ਯੂ। ਬਲਜਿੰਦਰ ਸਿੰਘ ਅਟਵਾਲ ਨੂੰ ਜਿਹੜੇ ਸਟਾਰ ਬਣਾਉਣ ਵਾਲੇ ਨੇ ਜਸ ਰੈਣਾ, ਜਸਮੀਤ ਸਿੰਘ ਰੈਣਾ, ਥੈਂਕ ਯੂ। ਉਹ ਵੀ ਐਕਸਟਰਾ ਸਮੋਸੇ ਹੈਗੇ ਆ, ਜੇ ਖਾਣੇ ਦਾ ਪਰੌਣੇ ਦੇ ਆਉਣ ਤੋਂ ਪਹਿਲਾਂ ਖਾ ਲਿਓ। ਨਾਈਸ ਡੈਡੀ ਵਿਦ ਦ ਪਲੱਗ। Oh my god.